ਨਾਮ ਦੀ ਮੰਗ, ਸੱਚਾ ਮਨ ਬਣਾ ਕੇ ਕੋਈ ਜੋ ਕਰਦਾ ਅਰਦਾਸ, ਪ੍ਰਭੂ ਉਸਦੀ ਗੱਲ ਨੂੰ ਸੁਣ ਕੇ ਕਾਰਜ ਕਰਦਾ ਰਾਸ, ਇੱਕ ਮਨ ਇੱਕ ਚਿੱਤ ਹੋ ਕੇ ਜੇਕਰ ਰੱਬ ਨੂੰ ਢਿਆਈਏ, ਇੱਛਾ ਪੂਰਕ ਸਭ ਕੁਛ ਦਿੰਦਾ ਜੇ ਉਸਦੇ ਗੁਣ ਗਾਈਏ। ਹਰ ਇੱਕ ਪ੍ਰਾਣੀ ਦੌਲਤ ਮੰਗਦਾ, ਇਹ ਗੱਲ ਨਹੀਂ ਹੈ ਚੰਗੀ, ਜਦੋਂ ਇਹ ਦੌਲਤ ਮਿਲ ਜਾਂਦੀ ਹੈ ਫਿਰ ਪੈ ਜਾਂਦੀ ਪੰਡੀ, ਜਦ ਦੌਲਤ ਬੰਦੇ ਨੂੰ ਮਿਲਦੀ ਆਕੜ ਵਿੱਚੋਂ ਆਉਂਦਾ, ਜਦ ਇਹ ਬੰਦਾ ਆਕੜ ਜਾਂਦਾ ਰੱਬ ਨੂੰ ਉਹ ਭੁਲਾਉਂਦਾ। ਜਦ ਤੁਸੀਂ ਅਰਦਾਸ ਹੋ ਕਰਦੇ ਦੌਲਤ ਕਦੀ ਨਾ ਮੰਗੋ, ਆਪਣਾ ਨਾਮ ਸਦਾ ਜਪਾਵੀ ਇਹ ਕਹਿੰਦੇ ਨਾ ਸੰਗੋ, ਤੇਰੇ ਬਿਨਾਂ ਹੋਰ ਜੋ ਮੰਗੀਏ ਸਭ ਦੁੱਖਾਂ ਦੇ ਦੁੱਖ, ਨਾਮ ਤੇਰਾ ਸੰਤੋਖ ਹੈ ਦਿੰਦਾ ਮਿਟ ਜਾਂਦੀ ਹੈ ਭੁੱਖ, ਬੰਦਾ ਆਪ ਨੂੰ ਨੀਵਾਂ ਕਰਕੇ ਈਸ਼ਵਰ ਦੇ ਗੁਣ ਗਾਵੇ, ਲੋਕੀ ਉਸ ਦੀਆਂ ਸਿਫਤਾਂ ਕਰਦੇ ਰੱਬ ਨੂੰ ਛੇਤੀ ਪਾਵੇ। ਹਰ ਕਿਸੇ ਨਾਲ ਪ੍ਰੇਮ ਕਰੋ ਜੀ, ਸਭ ਕੁਛ ਈਸ਼ਵਰ ਵਸਦਾ, ਨਫ਼ਰਤ ਨਹੀਂ ਕਿਸੇ ਨੂੰ ਕਰਨੀ ਧਰਮ ਸਾਡਾ ਦੱਸਦਾ। ਜੇਕਰ ਕਿਸੇ ਦਾ ਦਿਲ ਹੈ ਦੁੱਖ ਦਾ ਐਸੀ ਕਾਰ ਨਹੀਂ ਕਰਨੀ, ਪ੍ਰਭੂ ਕੋਲੋਂ ਮੰਗੋ ਮੁਆਫ਼ੀ ਸਿਫਤ ਈਸ਼ਵਰ ਦੀ ਕਰਨੀ, ਆਪਣੀ ਹਉਮੈ ਸਦਾ ਮਿਟਾਵੋ ਚਰਨ ਧੂੜ ਬਣ ਜਾਓ, ਭਲੇ ਬੰਦਿਆਂ ਦੀ ਚਰਨ ਧੂੜ ਨੂੰ ਸਦਾ ਹੀ ਮਸਤਕ ਲਾਓ। ਜੇਕਰ ਕਿਸੇ ਦੇ ਪੈਰੀ ਪਈਏ ਦਿੰਦਾ ਉਹ ਅਸੀਸਾਂ, ਸੀਸਾਂ ਉਸ ਦੀਆਂ ਤੈਨੂੰ ਲੱਗਣ ਰੱਬ ਦੀਆਂ ਬਖਸੀਸਾਂ, ਮਨ ਆਪਣੇ ਨੂੰ ਸਿੱਧਾ ਕਰਕੇ ਇਹ ਗੱਲ ਸਮਝਾਓ, ਸੰਗੜ ਸਦਾ ਹੀ ਖੁਸ਼ੀਆਂ ਮਾਣੋ ਰੱਖੋ ਸਹਿਜ ਸੁਭਾਓ।